ਸਤਿ ਸ਼੍ਰੀ ਅਕਾਲ ਜੀ। ਪਲੈਨਟਰ ਵੈਦਰ ਦੇ ਚੈਨਲ 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਸਤਿ ਸ੍ਰੀ ਅਕਾਲ। ਤੇ ਅੱਜ ਅਸੀਂ ਤੁਹਾਨੂੰ ਲੋਕਾਂ ਦੇ ਸਾਹਮਣੇ ਤੁਹਾਡੇ ਰਿਵਿਊਜ਼ ਲੈ ਕੇ ਜਾਵਾਂਗੇ ਕਿ ਤੁਸੀਂ ਕਿਵੇਂ ਠੀਕ ਹੋਏ, ਕੀ ਤੁਸੀਂ ਤਕਲੀਫ ਸਹੀ, ਕੀ ਤੁਹਾਨੂੰ ਪ੍ਰੋਬਲਮ ਸੀ ਤੇ ਤੁਸੀਂ ਆਯੁਰਵੇਦ ਮੈਡੀਸਨ ਦੇ ਨਾਲ ਕਿਵੇਂ ਠੀਕ ਹੋਏ। ਤੇ ਸਭ ਤੋਂ ਪਹਿਲਾਂ ਜੀ ਤੁਹਾਡਾ ਨਾਮ ਜਾਣ ਸਕਦੇ ਹਾਂ? ਹਾਂਜੀ, ਮੇਰਾ ਨਾਮ ਦਿਲਬਾਗ ਸਿੰਘ, ਉਮਰ 60 ਸਾਲ, ਯੂਪੀ ਸਟੇਟ, ਜ਼ਿਲ੍ਹਾ ਪੀਲੀਭੀਤ, ਤਹਿਸੀਲ ਪੂਰਨਪੁਰ ਦਾ ਰਹਿਣ ਵਾਲਾ ਹਾਂ। ਓਕੇ, ਤੁਹਾਨੂੰ ਕਿਸ ਚੀਜ਼ ਦੀ ਪ੍ਰੋਬਲਮ ਸੀ? ਸਰ, ਮੈਨੂੰ ਕੁਝ ਸਮੇਂ ਪਹਿਲਾਂ 10-12 ਸਾਲ ਪਹਿਲਾਂ ਪੇਟ ਖਰਾਬ ਹੋਣਾ, ਲੈਟਰੀਨ ਨਾ ਜਾਣਾ, ਕਈ ਵਾਰ ਜਾਣਾ, ਕਦੀ ਬਲੱਡ ਆ ਜਾਣਾ। ਫਿਰ ਦਵਾਈ ਲੈਣੀ ਸ਼ੁਰੂ ਕੀਤੀ, ਅੰਗਰੇਜ਼ੀ ਦਵਾਈ। ਅੱਛਾ ਜੀ। ਤੇ ਉਹਦੇ ਨਾਲ ਕੰਮ ਚੱਲਦਾ ਰਿਹਾ, ਠੀਕ ਹੋ ਜਾਣਾ। ਸਾਲ 6 ਮਹੀਨੇ ਬਾਅਦ ਫਿਰ ਕੋਈ ਨੁਕਸ ਪੈ ਜਾਣਾ। ਅੱਛਾ, ਜਦੋਂ ਹਾਂਜੀ, ਜਦੋਂ ਤੁਹਾਨੂੰ ਸ਼ੁਰੂ ਵਿੱਚ ਇਹ ਪ੍ਰੋਬਲਮ ਆਉਣ ਲੱਗੀ, ਤੁਹਾਨੂੰ ਕੀ ਦੱਸਿਆ ਗਿਆ ਸੀ ਡਾਕਟਰਸ ਵੱਲੋਂ ਕਿ ਤੁਹਾਨੂੰ ਕਿਸ ਚੀਜ਼ ਦੀ ਸਮੱਸਿਆ ਹੈ? ਕਿਸੇ ਡਾਕਟਰ ਨੇ ਕੋਈ ਗੱਲ ਦੱਸੀ ਨਹੀਂ ਕਿ ਜਾਂਚ ਕਰਾਉਣੀ ਨਹੀਂ, ਕਿ ਤੁਹਾਨੂੰ ਟੀਬੀ ਹੋ ਗਈ ਹੋਣੀ ਆ, ਜਾਂਚ ਹੋਣਾ, ਟੀਬੀ ਨਹੀਂ ਹੋਈ, ਦਵਾਈ ਦੇ ਦੇਣੀ, ਥੋੜਾ ਬਹੁਤ ਫਰਕ ਪੈ ਜਾਣਾ ਤੇ ਦਵਾਈ ਖਾਂਦੇ ਰਹਿਣਾ। ਕੋਈ ਇਹੋ ਜਿਹਾ ਡਾਕਟਰ ਹੀ ਨਹੀਂ ਮਿਲਿਆ ਵੀ ਜਿੰਨੇ ਕੋਈ ਹੱਲ ਕੀਤਾ ਹੋਵੇ, ਦੱਸਿਆ ਹੋਵੇ ਤੁਹਾਨੂੰ ਕੋਲਾਈਟਿਸ ਹੋ ਚੁੱਕੀ ਆ। ਅੱਛਾ। ਫਿਰ ਪਤਾ ਲੱਗਦਿਆਂ ਬਰੇਲੀ ਸ਼ਹਿਰ ਹੈ ਯੂਪੀ ਦਾ, ਬਹੁਤ ਵੱਡਾ ਚੰਗਾ ਡਾਕਟਰ ਆ, ਡਾਕਟਰ ਵਿਪੁਲ ਕੁਮਾਰ ਆ, ਇਹ MBBS MD ਡਾਕਟਰ ਜੀ। ਅੱਛਾ ਜੀ। ਤੇ ਉਹਦੇ ਕੋਲ ਪਤਾ ਲੱਗਾ, ਉਹਦੇ ਕੋਲ ਗਏ, ਉਹਨੇ ਜਾਂਚ ਕੀਤੀ ਤਾਂ ਕਹਿਣ ਲੱਗਾ ਵੀ ਤੁਹਾਡੀ ਆਂਤ ਜਿਹੜੀ ਆ 8-9 ਇੰਚ ਮਲਦਵਾਰ ਤੋਂ ਅੰਦਰ ਖਰਾਬ ਹੋ ਚੁੱਕੀ ਆ, ਲਗਭਗ 8 ਇੰਚ। ਅੱਛਾ ਜੀ। ਤੇ ਇਹਦਾ ਕਰਕੇ ਤੁਹਾਨੂੰ ਲੈਟਰੀਨਾਂ ਜ਼ਿਆਦਾ ਆਉਂਦੀਆਂ ਵਾ, ਬਲੱਡ ਆਉਂਦਾ ਵਾ। ਫਿਰ ਉਹਨੇ ਦਵਾਈ ਦੇਣੀ ਸ਼ੁਰੂ ਕੀਤੀ, ਮੀਸਾਕੋਲ ਵਗੈਰਾ ਦਿੰਦੇ ਆ, ਉਹ ਖਾਂਦੇ ਰਹੇ, ਠੀਕ ਹੋ ਗਏ। ਫਿਰ ਦਵਾਈ ਘਟਾ ਦਿੱਤੀ, ਫਿਰ ਵਾਧੀ ਦਵਾਈ ਉਹ ਜਿਹੜੀ 400 mg ਦਿੰਦੇ ਸੀ, ਉਹ ਅੱਜ ਜਦੋਂ ਫਰਵਰੀ ਦੇ ਵਿੱਚ ਬਿਮਾਰ ਹੋਇਆ, ਉਹ 1200 mg ਕਰ ਦਿੱਤੀ ਉਹਨਾਂ 3 ਟਾਈਮ। ਅੱਛਾ ਜੀ। ਉਹਦੇ ਬਾਵਜੂਦ ਵੀ ਬਹੁਤ ਹਾਈ ਫਾਈ ਡੋਜ਼ ਦਿੱਤੇ ਤੇ ਮੈਨੂੰ ਕੋਈ ਫਰਕ ਨਾ ਪਿਆ। ਫਿਰ ਉਹਨੇ ਆਖਰੀ ਲਫ਼ਜ਼ਾਂ ਦੇ ਵਿੱਚ ਇਹ ਕਹਿ ਦਿੱਤਾ ਵੀ ਤੁਸੀਂ ਸਰਦਾਰ ਜੀ ਹੋਰ ਕਿਤੇ ਵੇਖ ਲਓ, ਤੁਹਾਨੂੰ ਹੋ ਸਕਦਾ ਵਾ ਐਡਮਿਟ ਹੋਣਾ ਪੈ ਜਾਵੇ। ਅੱਛਾ। ਤੇ ਜਦੋਂ ਇੰਨੀ ਪਰੇਸ਼ਾਨੀ, ਫਿਰ ਅਸੀਂ ਘਬਰਾ ਗਏ। ਮੈਂ ਖੁਦ ਹੀ ਘਬਰਾ ਗਿਆ, ਘਬਰਾਏ ਤੇ ਜ਼ਿੰਦਗੀ 'ਚ ਕਦੀ ਹੈ ਹੀ ਨਹੀਂ ਹਾਂ। ਮੈਂ ਕਿਹਾ ਵੀ ਹੁਣ ਜਾਪਦਾ ਮੁਸ਼ਕਲ ਆ, ਬਲੱਡ ਬਹੁਤ ਆਉਂਦਾ ਵਾ, ਕਮਜ਼ੋਰੀ ਆਈ ਜਾਂਦੀ ਆ ਤੇ ਹਰ ਚੀਜ਼ ਜਿਹੜੀ ਆ ਉਹ ਡਾਊਨ ਹੁੰਦੀ ਆ। ਫਿਰ ਲੜਕੇ ਨੇ YouTube ਦੇ ਉੱਤੇ ਆਂਦਾ ਵੀ ਮੈਂ ਐਡ ਵੇਖੀ ਆ ਇੱਕ ਡਾਕਟਰ ਵਿਕਰਮ ਚੌਹਾਨ ਦੀ, ਤੇ ਆਪਾਂ ਉਹਨਾਂ ਨਾਲ ਗੱਲ ਕਰਕੇ ਵੇਖਨੇ ਆ। ਅੱਛਾ ਜੀ। ਉਹ ਫਿਰ ਨੰਬਰ ਮਿਲ ਗਿਆ ਸਾਨੂੰ, ਉਹਨਾਂ ਨਾਲ ਗੱਲ ਕੀਤੀ। ਉਹ ਕਹਿਣ ਲੱਗੇ ਵੀ ਆਉਣ ਦੀ ਲੋੜ ਨਹੀਂ ਗੀ, ਅਸੀਂ ਇਸ ਤਰ੍ਹਾਂ ਹੀ ਵੀਡੀਓ ਕਾਲ ਕਰਕੇ ਤੇ ਤੁਹਾਨੂੰ ਦਵਾਈ ਜਿਹੜੀ ਆ ਭੇਜ ਦੇਵਾਂਗੇ। ਤੇ ਫਿਰ ਉਹਨਾਂ ਨੇ ਸਾਨੂੰ ਨੰਬਰ ਦਿੱਤਾ, ਜਿਹਦੇ ਵਿੱਚ ਉਹਨਾਂ ਦੀ ਫੀਸ ਪਾਈ। ਤੇ ਡਾਕਟਰ ਰੋਨੀ ਮੈਡਮ ਹੈ ਜੀ, ਜਿਨ੍ਹਾਂ ਨੇ ਫਿਰ ਇਲਾਜ ਕਰਨਾ ਸ਼ੁਰੂ ਕੀਤਾ। ਡਾਕਟਰ 1 ਮਹੀਨੇ। ਹਾਂਜੀ, ਅੱਗੇ ਦੱਸੋ। ਹਾਂ, ਡਾਕਟਰ ਰੋਨੀ ਮੈਡਮ ਨੇ ਫਿਰ ਇਲਾਜ ਕਰਨਾ ਸ਼ੁਰੂ ਕੀਤਾ। ਉਹਨਾਂ ਨੇ ਫਿਰ ਸਾਨੂੰ ਕਿਹਾ ਵੀ ਇਹ ਦਵਾਈ ਦੇ ਨਾਲ ਹੀ ਅੰਗਰੇਜ਼ੀ ਦਵਾਈ ਜਿੰਨੀ ਤੁਸੀਂ ਖਾਂਦੇ ਜੋ ਉਹ ਬਰਾਬਰ ਖਾਣੀ ਆ, ਹਾਲਤ ਤੁਹਾਡੀ ਜ਼ਿਆਦਾ ਖਰਾਬ ਆ, ਤੇ ਫਿਰ ਅਸੀਂ ਆਪੇ ਹੀ ਅੰਗਰੇਜ਼ੀ ਦਵਾਈ ਘਟਾਵਾਂਗੇ। ਅੱਛਾ ਜੀ। 1 ਮਹੀਨੇ ਦੀ ਦਵਾਈ ਆਪਣੇ ਜਦੋਂ ਡਾਕਟਰ ਸਾਹਿਬ ਹੋਣਾ ਦੀ, ਵਿਕਰਮ ਚੌਹਾਨ ਦੀ ਦਵਾਈ ਆ ਗਈ, 1 ਮਹੀਨਾ ਦਵਾਈ ਖਾਣ ਤੋਂ ਬਾਅਦ ਫਿਰ ਸਾਡੀ ਉਹਨਾਂ ਨਾਲ ਗੱਲ ਹੋਈ, ਡਾਕਟਰ ਰੋਨੀ ਜੀ ਨਾਲ। ਤੇ ਉਹਨਾਂ ਨੇ ਫਿਰ ਕਿਹਾ ਜਿਹੜੀ ਦਵਾਈ ਤੁਸੀਂ ਐਲੋਪੈਥਿਕ ਦੀ ਖਾਂਦੇ ਜੋ ਡਬਲ ਉਹਨੂੰ ਹੁਣ ਹਾਫ ਕਰੋ। ਉਹ ਫਿਰ ਅੱਧੀ ਕਰ ਦਿੱਤੀ। ਅੱਛਾ ਜੀ। ਫਿਰ ਉਹ ਖਾਧੀ। ਫਿਰ ਮਹੀਨੇ ਬਾਅਦ ਗੱਲ ਹੋਈ, ਫਿਰ ਉਹਨਾਂ ਨੇ ਪੁੱਛਿਆ ਹਾਲ ਸਾਨੂੰ। ਦੂਜੇ ਮਹੀਨੇ ਦੇ ਵਿੱਚ ਕਾਫੀ ਫਾਇਦਾ ਹੋਣਾ ਸ਼ੁਰੂ ਹੋ ਗਿਆ। ਜਿੱਥੇ ਮੈਂ 10 ਵਾਰ ਜਾਣਾ ਹਾਂ, ਉੱਥੇ 4-5 ਵਾਰ ਜਾਣ ਲੱਗ ਪਿਆ। ਅੱਛਾ ਜੀ। ਬਲੀਡਿੰਗ ਵੀ ਘੱਟ। ਫਿਰ 3 ਮਹੀਨਿਆਂ ਦੀ ਦਵਾਈ ਤੋਂ ਬਾਅਦ ਲਗਭਗ 80-85% ਫਾਇਦਾ ਹੋ ਗਿਆ। ਹਰ ਮਹੀਨੇ ਪੁੱਛਦੇ ਸੀ ਕਿੰਨਾ ਫਾਇਦਾ ਹੋ ਗਿਆ, ਫਿਰ ਦੱਸਣਾ ਪੈਂਦਾ ਹੈ ਵੀ ਲਗਭਗ ਇੰਨੇ % ਜਿਹੜੇ ਆ ਠੀਕ ਹੋ ਗਏ ਆ। ਅੱਛਾ ਜੀ। ਅੱਜ ਹੁਣ 1 ਮਹੀਨਾ ਆ ਥੋੜੇ ਦਿਨ ਹੋਏ ਆ, 1 ਮਹੀਨੇ ਦੀ ਦਵਾਈ ਫਿਰ ਲਿਖੀ ਆ। ਹੁਣ ਉਹਨਾਂ ਨੇ ਦਵਾਈ ਜਿਹੜੀ ਆ ਉਹ ਨਾਮ ਮਾਤਰ ਕਰ ਦਿੱਤੀ ਆ। 2-3 ਗੋਲੀਆਂ ਜਿਹੜੀਆਂ ਕੁਟਲ ਘਨਵੱਟੀ ਜੋ ਉਹ 3 ਟਾਈਮ ਲੈਨੇ ਆ, ਹੁਣ ਉਹਨਾਂ ਕੇਵਲ 1 ਟਾਈਮ ਕਰ ਦਿੱਤੀ ਆ। ਅੱਛਾ ਜੀ। ਤੇ ਜਿਹੜੀ ਆ ਉਹ ਤੁਸੀਂ ਆਂਦੇ ਆ ਜੇ 2 ਮਹੀਨਾ। ਅੱਛਾ ਜੀ। ਤੇ ਅਰਜੁਨਾ ਵਾ, ਤੇ ਦੂਜਾ ਵਾ ਪਿਤਾ ਸਸਾਂਕ ਜਿਹੜਾ ਵਾ, ਉਹ ਵੀ ਉਹਨਾਂ 2 ਟਾਈਮ 1 ਟਾਈਮ ਕਰ ਦਿੱਤੇ ਆ। ਤੇ ਸਾਨੂੰ ਕਹਿੰਦੇ ਸੀ ਵੀ ਜਿਹੜੇ ਤੁਸੀਂ ਦਵਾਈ
ਖਾਂਦੇ ਹੋ, ਹੁਣ ਵੀ ਖਾਣ ਦਏ ਆ, ਜਿਹੜੀ ਮਹੀਨੇ ਦੀ ਦਵਾਈ ਆ, ਇਹ ਦਵਾਈ ਮੁੱਕਣ ਤੋਂ ਬਾਅਦ ਫਿਰ ਸਾਨੂੰ ਫੋਨ ਕਰਿਓ ਜੇ, ਅੱਛਾ ਤੇ ਜੀ। ਫਿਰ ਅਸੀਂ ਵੇਖਾਂਗੇ ਕਿ ਕੋਈ ਦਵਾਈ ਚਲਾਉਣੀ ਆ ਜਾਂ ਬਿਲਕੁਲ ਬੰਦ ਕਰ ਹੁਣ ਤੁਹਾਡੀ ਦੇਣੀ ਆ। ਹਾਲਤ ਕਿਸ ਤਰ੍ਹਾਂ ਦੀ ਹੈ? ਹੁਣ ਤੁਹਾਨੂੰ ਕਿੰਨਾ ਫਰਕ ਹੈ? ਹੁਣ ਮੈਂ ਇਹ ਸਮਝੋ ਵੀ 100% ਹੀ ਠੀਕ ਆ, ਅੱਛਾ ਜੀ। ਕੋਈ ਦਿੱਕਤ ਨਹੀਂ। ਸਵੇਰੇ ਉੱਠੀਦਾ ਵਾ, ਆਪਦੀ ਮਰਜ਼ੀ ਦੇ ਨਾਲ ਫਰੈਸ਼ ਹੋਣ ਜਾਈਦਾ ਵਾ। ਕਦੀ ਕਦੀ ਤੇ ਇੱਕੇ ਵਾਰੀ ਪੇਟ ਫਰੈਸ਼ ਹੋ ਜਾਂਦਾ ਜੇ, ਸਾਰੀ ਦਿਹਾੜੀ ਰਾਤ ਨੂੰ ਕੋਈ ਦਿੱਕਤ ਨਹੀਂ। ਕਿਸੇ ਦਿਨ ਕੋਈ ਹੋ ਜਾਂਦਾ ਵਾ ਗੈਸ ਕੂਸ ਬਣੇ ਤੇ ਸ਼ਾਇਦ ਦੁਬਾਰਾ ਚਲੇ ਜਾਈਏ, ਤੇ ਬਿਲਕੁਲ ਠੀਕ ਠਾਕ ਆ। ਜਿਸ ਤਰ੍ਹਾਂ ਕੋਈ ਤੁਸੀਂ ਦਿੱਕਤ ਨਹੀਂ ਹੈ। ਸਮੱਸਿਆਵਾਂ ਦੱਸੀਆਂ ਸਨ ਕਿ ਬਲੀਡਿੰਗ ਆਂਦੀ ਸੀ, ਜੋ ਹੋਰ ਪ੍ਰੋਬਲਮਾਂ ਸਨ, ਸਿੰਪਟਮ ਆਂਦੇ ਸਨ, ਉਹਨਾਂ ਦੇ ਵਿੱਚ ਕੀ ਬਦਲਾਅ, ਕਿਵੇਂ ਨੇ ਉਹ ਸਾਰੇ? ਉਹ ਮੈਂ ਤੁਹਾਨੂੰ ਦੱਸ ਦਿੰਦਾ ਵਾਂ ਵੀ ਲੈਟਰਿਨ ਨਾ ਜਾਣਾ ਬਿਲਕੁਲ ਖਤਮ ਹੋ ਗਿਆ, ਲੈਟਰਿਨ ਬੰਦ ਕੇ ਆਉਣ ਲੱਗ ਪਈ। ਬਲੱਡ ਆਉਂਦਾ ਸੀ, ਕਦੀ ਕਦੀ ਲੈਟਰਿਨ ਦੇ ਨਾਲ ਵੀ ਆ ਜਾਣਾ। ਫਿਰ ਮੱਸਿਆਂ ਤੋਂ ਵੀ ਬਲੱਡ ਆਉਣ ਲੱਗ ਪਿਆ ਸੀ, ਆ ਜਿਹੜੇ ਬਵਾਸੀਰ ਦੇ ਮੱਸੇ ਹੁੰਦੇ ਜੇ ਨਾ, ਹਾਂਜੀ ਹਾਂਜੀ। ਇਹ ਤੋਂ ਕਾਫੀ ਆਉਂਦਾ ਸੀ। ਅੱਛਾ ਜੀ। ਤੇ ਉਹ ਹੁਣ ਬਿਲਕੁਲ ਕੋਈ ਮੈਨੂੰ ਪਰੇਸ਼ਾਨੀ ਨਹੀਂ। ਮੈਨੂੰ ਤਾਂ ਕਹਿੰਦੇ ਸੀ ਇਹਦਾ ਤੁਹਾਨੂੰ ਆਪਰੇਸ਼ਨ ਕਰਾਉਣਾ ਪੈਣਾ ਵਾ, ਹੋਰ ਡਾਕਟਰ ਮੱਸਿਆਂ ਦਾ। ਅੱਛਾ ਜੀ। ਪਰ ਐਸੋ ਜੀ ਕੋਈ ਗੱਲ ਨਹੀਂ। ਮੈਂ ਬਿਲਕੁਲ ਇਹ ਸਮਝੋ ਵੀ ਹਰ ਬਿਮਾਰੀ ਤੋਂ ਜਿਹੜਾ ਵਾ ਉਹ 90-95% ਜਿਹੜੀਆਂ ਨਿਜਾਤ ਪਾ ਚੁੱਕਾ ਵਾ। ਚਲੋ ਬਹੁਤ ਵਧੀਆ ਗੱਲ, ਤੁਸੀਂ ਬਿਲਕੁਲ ਠੀਕ ਹੋ ਚੁੱਕੇ ਹੋ। ਜੇ ਤੋਂ ਡਾਕਟਰ ਤੁਹਾਨੂੰ ਕਹਿੰਦੇ ਸੀ ਆਪਰੇਸ਼ਨ ਕਰਾਉਣਾ ਪੈਣਾ, ਇਹਦਾ ਇਲਾਜ ਨਹੀਂ, ਕਿਤੇ ਹੋਰ ਦਿਖਾ ਲਓ, ਤੇ ਹਾਂਜੀ ਹਾਂਜੀ। ਬਹੁਤ ਵਧੀਆ ਗੱਲ, ਤੁਸੀਂ ਠੀਕ ਹੋ ਗਏ ਹੋ। ਤੇ ਸਾਡੇ ਦਰਸ਼ਕਾਂ ਨੂੰ ਦੱਸੋਗੇ ਤੁਸੀਂ ਡਾਈਟ ਦੇ ਵਿੱਚ ਕੀ ਖਾਦਾ, ਕੀ ਤੁਹਾਨੂੰ ਡਾਈਟ ਚਾਰਟ ਦਿੱਤਾ ਗਿਆ ਸੀ, ਤੁਹਾਨੂੰ ਜੋ ਉਹਦੇ ਵਿੱਚ ਕਿਹਾ ਗਿਆ ਸੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਤੁਸੀਂ ਕੀ ਖਾਣਾ ਹੈ ਜਾਂ ਕੀ ਨਹੀਂ ਖਾਣਾ? ਮੈਂ ਸਭ ਦੱਸਦਾ ਵਾਂ। ਮੈਂ ਪਹਿਲੀ ਗੱਲ ਤੇ ਡਾਕਟਰ ਰੋਨੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਹੁਣ ਜਿਹੜਾ ਇਲਾਜ ਸਾਡਾ ਕੀਤਾ ਵਾ ਬਹੁਤ ਚੰਗੇ ਢੰਗ ਨਾਲ ਕੀਤਾ ਵਾ। ਬਿਲਕੁਲ ਕੋਈ ਦਿੱਕਤ ਨਹੀਂ ਆਉਣ ਦਿੱਤੀ। ਸਹੀ ਢੰਗ ਦੇ ਨਾਲ ਜਿਹੜਾ ਵਾ ਮੈਂ ਠੀਕ ਹੋ ਚੁੱਕਾ ਵਾਂ। ਤੇ ਪਹਿਲੇ ਦਿਨ ਤੋਂ ਹੀ ਉਹਨਾਂ ਨੇ ਡਾਈਟ ਦੇ ਵਿੱਚ, ਪਹਿਲੀ ਗੱਲ ਤੇ ਮੈਨੂੰ ਉਂਝੀ ਜਾਣਕਾਰੀ ਸੀ, 10-12 ਸਾਲ ਹੋ ਗਏ ਸੀ ਦਵਾਈ ਖਾਂਦਿਆਂ ਨੂੰ। ਚਿਕਨਾਈ ਵਾਲੀ ਚੀਜ਼ ਬਿਲਕੁਲ ਨਹੀਂ ਖਾਣੀ, ਮਿਰਚ ਬਿਲਕੁਲ ਨਹੀਂ ਖਾਣੀ, ਜਿਹੜਾ ਮਤਲਬ ਵੀ ਦੁੱਧ ਨਹੀਂਗਾ ਬਿਲਕੁਲ ਪੀਣਾ। ਇਹ ਚੀਜ਼ਾਂ ਜਿਹੜੀਆਂ ਅਸੀਂ ਜੋ ਵੀ ਚੀਜ਼ ਖਾਣੀ ਆ, ਮੂੰਗ ਦੀ ਦਾਲ, ਖਿਚੜੀ, ਆਪਣੇ ਨਾਸ਼ਪਾਤੀ ਕਿਹਾ ਸੀ ਵੀ ਖਾਇਆ ਕਰੋ, ਗੋਂਦ ਕਤੀਰਾ ਵੀ ਕਿਹਾ ਸੀ ਉਹ ਵੀ ਖਾਂਦੇ ਰਹੇ ਆ। ਇਸ ਸਭ ਦੇ ਨਾਲ ਹਲਕੀ ਤੋਂ ਹਲਕੀ ਚੀਜ਼ ਖਾਣੀ ਆ ਜਿਹੜੀ ਛੇਤੀ ਪਚ ਜਾਵੇ। ਅੱਛਾ ਜੀ। ਦੁੱਧ ਤੇ ਮੈਨੂੰ ਦੁੱਧ ਅੱਜ ਵੀ ਅਜੇ ਮੈਡਮ ਜੀ ਉਹਨਾਂ ਮਨਾ ਕਰਦੇ ਆ ਵੀ ਦੁੱਧ ਅਜੇ ਨਹੀਂ ਪੀਣਾ। ਗਾਂ ਦਾ ਘਿਓ ਜਿਹੜਾ ਵਾ ਉਹ ਤੁਸੀਂ ਖਾ ਸਕਦੇ ਜੋ ਸਬਜ਼ੀ ਦੇ ਵਿੱਚ ਹਲਕਾ ਪਾ ਕੇ ਜਾਂ ਕੋਈ ਚੌਂਕਲ ਲਾ ਕੇ, ਤੇ ਹੋਰ ਇਹੋ ਜੀ ਕੋਈ ਗੱਲ ਨਹੀਂ ਗੀ। ਠੀਕ ਹੈ ਜੀ। ਹਲਕੇ ਤੋਂ ਹਲਕਾ ਖਾਣਾ ਖਾਣ ਦਾ ਜਿਹੜਾ ਵਾ ਉਹ ਦੱਸਦੇ ਆ। ਤੇ ਮੈਂ ਆਪਣੇ ਦਰਸ਼ਕਾਂ ਨੂੰ ਤੇ ਇਹ ਕਹਿਣਾ ਚਾਹੂੰਗਾ ਵੀ ਇਸ ਬਿਮਾਰੀ ਤੋਂ ਜੇ ਕੋਈ ਪੀੜਤ ਹੈਗਾ ਵਾ ਤੇ ਨਾ ਟਾਈਮ ਬਰਬਾਦ ਕਰੇ, ਨਾ ਪੈਸਾ ਬਰਬਾਦ ਕਰੇ। ਐਲੋਪੈਥਿਕ ਦੇ ਵਿੱਚ ਇਹਦਾ ਇਲਾਜ ਆ ਸਿਰਫ ਕੰਮ ਚਲਾਉਣ ਵਾਸਤੇ। ਤੇ ਜੇ ਠੀਕ ਹੋਣਾ ਵਾ ਕਿਸੇ ਨੇ ਤੇ ਡਾਕਟਰ ਵਿਕਰਮ ਚੌਹਾਨ ਜੀ ਹੋਣਾ ਨੂੰ ਜ਼ਰੂਰ ਮਿਲ ਕੇ ਜਾਂ ਉਹਨਾਂ ਨਾਲ ਵੀਡੀਓ ਕਾਲ ਕਰਕੇ ਦਵਾਈ ਲੈ ਲੈਣੀ ਚਾਹੀਦੀ ਆ। ਇਹ ਤੋਂ ਚੰਗਾ ਇਲਾਜ ਜਿਹੜਾ ਆਯੁਰਵੈਦ ਤੋਂ ਹੋਰ ਕਿਤੇ ਹੋਣਾ ਬਹੁਤ ਮੁਸ਼ਕਲ ਆ। ਮੈਂ ਤੇ ਕਹਿਣਾ ਵਾ ਵੀ ਇਹਨਾਂ ਤੋਂ ਡਾਕਟਰ ਵਿਕਰਮ ਚੌਹਾਨ ਜੀ ਔਰ ਡਾਕਟਰ ਮੈਡਮ ਜੀ ਤੋਂ ਸਵਾ ਹੋਰ ਕੋਈ ਡਾਕਟਰ ਹੀ ਹੈ ਨਹੀਂਗਾ। ਅਗਰ ਡਾਕਟਰ ਆ ਤੇ ਇਹੀ ਡਾਕਟਰ ਨੇ। ਨਹੀਂ, ਬਹੁਤ ਵਧੀਆ ਗੱਲ ਤੁਹਾਡੀ। ਜੋ ਹਾਂਜੀ, ਇੱਕ ਕਹਿੰਦੇ ਨੇ ਡਾਕਟਰ ਦੂਜਾ ਰੱਬ ਹੁੰਦੇ ਨੇ, ਤਾਂ ਚਲੋ ਤੁਹਾਡੀ ਇਹ ਗੱਲਾਂ ਨੇ ਅੱਜ ਇਹ ਵੀ ਚੀਜ਼ ਸਾਬਤ ਕਰ ਦਿੱਤੀ ਹੈ। ਤੇ ਤੁਹਾਡਾ ਜਦੋਂ ਤੁਸੀਂ ਕਹਿ ਰਹੇ ਦੱਸ ਰਹੇ ਸੀਗੇ ਕਿ ਆਪਣੀ ਜਾਣਕਾਰੀ ਦੇ ਵਿੱਚ ਵੀ ਐਲੋਪੈਥੀ ਦੇ ਵਿੱਚ ਖਰਚਾ ਹੀ ਖਰਚਾ ਹੈ, ਤਾਂ ਆਯੁਰਵੇਦ ਸਿਰਫ ਇਹਨੂੰ ਠੀਕ ਕਰ ਸਕਦਾ। ਤੁਹਾਡਾ ਕਿੰਨਾ ਕੁ ਖਰਚਾ ਆ ਗਿਆ ਸੀ ਹਸਪਤਾਲਾਂ ਦੇ ਵਿੱਚ ਇਸ ਤੋਂ ਪਹਿਲਾਂ? ਹਸਪਤਾਲਾਂ ਦੇ ਵਿੱਚ ਹੁਣ ਤੁਸੀਂ ਇਹ ਹਿਸਾਬ ਲਾ ਲਓ ਕਿ 3000 ਰੁਪਏ ਦੀ ਮਹੀਨੇ ਦੀ ਦਵਾਈ ਮੈਂ 14 ਸਾਲ ਖਾਧੀ ਆ। ਅੱਛਾ ਜੀ। ਹਿਸਾਬ ਲਾ ਲਓ ਕਿੰਨਾ ਆ ਗਿਆ ਹੋਊਗਾ। ਮਤਲਬ 100-150 ਰੁਪਏ ਦੀ ਦਵਾਈ ਰੋਜ਼ ਦੀ ਖਾਣੀ ਆ, ਜਾਂਚ ਹੋਣੀ ਆ ਤੇ ਲਗਾਤਾਰ ਦਵਾਈ ਖਾਣੀ ਆ। ਤੇ ਫਰਕ ਪਿਆ ਨਹੀਂ ਸੀਗਾ? 35-40 ਹਜ਼ਾਰ ਦੀ ਸਾਲ ਦੀ ਦਵਾਈ ਆ ਤੇ 14-15 ਸਾਲ ਤੋਂ ਇਹ ਸਮਝ ਲਓ 5-6 ਲੱਖ ਰੁਪਈਆ ਜਿਹੜਾ ਵਾ ਮੈਂ ਦੇ ਚੁੱਕਾ ਵਾ। ਤੇ ਆਖਰ ਠੀਕ ਨਹੀਂ ਹੋਇਆ, ਠੀਕ ਕੀਤਾ ਵਾ ਤੇ ਡਾਕਟਰ ਵਿਕਰਮ ਚੌਹਾਨ ਉਹਨਾਂ ਨੇ ਕੀਤਾ ਵਾ। ਉਹ ਵੀ ਦਵਾਈ ਸਿਰਫ 3 ਤੋਂ 4 ਮਹੀਨੇ ਦੇ ਵਿੱਚ ਠੀਕ ਹੋ ਗਏ ਆ। ਚਲੋ ਬਹੁਤ ਵਧੀਆ ਗੱਲ ਹੈ। ਤੇ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋਗੇ ਕਿ ਤੁਹਾਡੇ ਅਲਸਰੇਟਿਵ ਕੋਲਾਈਟਿਸ ਦੇ ਨਾਲ ਤੁਹਾਡੇ ਸਰੀਰ ਦੇ ਵਿੱਚ ਹੋਰ ਕੀ ਬਦਲਾਅ ਆਇਆ? ਤੁਸੀਂ ਆਪਣੇ ਆਪ ਨੂੰ ਕਿਸ ਤਰੀਕੇ ਨਾਲ ਪਹਿਲਾਂ ਨਾਲੋਂ ਠੀਕ ਮਹਿਸੂਸ ਹੋਰ ਕਿਸ ਚੀਜ਼ ਨਾਲ ਕਰਦੇ ਹੋ? ਤੁਹਾਡਾ ਹੋਰ ਵੀ ਕੋਈ ਰੋਗ ਠੀਕ ਹੋਇਆ ਹੈ? ਹਾਂਜੀ, ਮੈਂ ਦੱਸਦਾ ਵਾਂ। ਜਦੋਂ ਅਲਸਰ ਕੋਲਾਈਟਿਸ ਸੀ ਉਦੋਂ ਮੈਨੂੰ ਅਕਸਰ ਕਮਜ਼ੋਰੀ ਰਹਿੰਦੀ ਸੀ। ਬਾਹਰ ਜਾਣ ਨੂੰ ਕਿਤੇ ਮਨ ਨਾ ਕਰਨਾ ਵੀ ਪਤਾ ਨਹੀਂ ਕਦੋਂ ਇਹ
ਜਿਹੜੀ ਆ ਹਾਜ਼ਤ ਹੋ ਜਾਣੀ ਆ ਤੇ ਬਾਹਰ ਜਾਣ ਤੋਂ ਬਚਣਾ, ਸਵੇਰੇ ਉੱਠਦਿਆਂ ਹੀ ਦਵਾਈ ਖਾਣੀ, ਵੀ ਜ਼ਿਆਦਾ ਦਵਾਈ ਜੇ ਨਾ ਖਾਧੀ ਤੇ ਪਰੇਸ਼ਾਨੀ ਵਧੂਗੀ। ਬਾਕੀ ਕਮਜ਼ੋਰੀ ਤੇ ਰਹਿੰਦੀ ਸੀ ਤੇ ਇਸ ਗੱਲ ਦਾ ਉਹਨਾਂ ਨੇ ਇਹ ਵੀ ਕਹਿ ਰੱਖਿਆ ਸੀ ਕਿ ਕੋਈ ਜ਼ਿਆਦਾ ਘੁੰਮਣਾ ਨਹੀਂਗਾ, ਬਾਹਰ ਦਾ ਖਾਣਾ ਬਿਲਕੁਲ ਨਹੀਂ ਖਾਣਾ। ਅੱਛਾ ਜੀ। ਤੇ ਮੈਂ ਆਪਣੇ ਆਪ ਨੂੰ ਇਹੋ ਜਿਹਾ ਮਹਿਸੂਸ ਕਰਦਾ ਵਾਂ ਵੀ ਮੈਂ ਬਿਮਾਰ ਨਹੀਂ ਹਾਂ, ਮੈਂ ਤੇ ਇਵੇਂ ਚੱਕਰ ਦੇ ਵਿੱਚ ਪਿਆ ਹਾਂ। ਬਿਲਕੁਲ ਸਰੀਰ ਤੰਦਰੁਸਤ ਆ। ਤੁਸੀਂ ਵੇਖ ਵੀ ਰਹੇ ਹੋਣੇ ਜੋ 70-75 ਕਿਲੋ weight ਹੁੰਦਾ ਸੀ ਜਦੋਂ ਮੈਂ ਪਹਿਲਾਂ ਬਿਮਾਰ ਹੋਇਆ ਸਾਂ 10-12 ਸਾਲ ਪਹਿਲਾਂ। ਅੱਛਾ ਜੀ। ਤੇ ਘਟਦਾ ਇਸ ਬਿਮਾਰੀ ਦੇ ਨਾਲ ਜਿਹੜਾ ਵਾ ਉਹ 60-62 ਦੇ ਕਰੀਬ ਰਹਿਣ ਲੱਗ ਪਿਆ। ਅੱਜ ਸਮਝੋ ਵੀ ਉਹ ਜਿਹੜਾ ਵਾ 65-66 ਕਿਲੋ ਫਿਰ ਹੋ ਗਿਆ ਵਾ। ਤੇ ਮੈਂ ਆਪਣੇ ਆਪ ਨੂੰ ਬਿਲਕੁਲ ਤੰਦਰੁਸਤ ਸਮਝਦਾ ਵਾਂ ਤੇ ਬੜਾ ਖੁਸ਼ ਆਇਆ ਵੀ ਇਲਾਜ ਜਿਹੜਾ ਹੋਇਆ ਵਾ ਬਹੁਤ ਵਧੀਆ ਹੋਇਆ ਵਾ ਤੇ ਆਰਾਮ ਮਿਲਿਆ। ਬਹੁਤ ਵਧੀਆ ਗੱਲ। ਅਸੀਂ ਵੀ ਤੁਹਾਡੀ ਅੱਗੇ ਤੰਦਰੁਸਤੀ ਲਈ ਅਰਦਾਸ ਕਰਾਂਗੇ, ਤੁਸੀਂ ਅੱਗੇ ਵੀ ਤੰਦਰੁਸਤ ਰਹੋ ਤੇ ਜੋ ਪਰਹੇਜ਼ ਤੁਹਾਨੂੰ ਦੱਸਿਆ ਗਿਆ ਸੀ ਤੁਸੀਂ ਉਹ ਅੱਗੇ ਵੀ ਫੋਲੋ ਕਰਨਾ ਹੈ। ਇਹ ਨਹੀਂ ਕਿ ਤੁਸੀਂ ਹੁਣ ਸਵਸਥ ਹੋ ਗਏ ਹੋ, ਤੰਦਰੁਸਤ ਹੋ ਗਏ ਹੋ ਤਾਂ ਤੁਸੀਂ ਚੀਜ਼ਾਂ ਜੋ ਖਾਣ ਪੀਣ ਚ ਹੈ ਉਹ ਚ ਬਦਲਾਵ ਨਹੀਂ ਕਰਨਾ। ਤੁਸੀਂ ਬਿਲਕੁਲ ਸਵਸਥ ਖਾਣਾ ਖਾਣਾ, ਹਰੀਆਂ ਸਬਜ਼ੀਆਂ ਜੋ ਵੀ ਤੁਹਾਨੂੰ ਦੱਸੀਆਂ ਹੋਈਆਂ ਨੇ ਅੱਗੇ ਵੀ ਤੁਸੀਂ ਉਹਨਾਂ ਨੂੰ ਫੋਲੋ ਕਰਨਾ ਹੈ। ਹੋਰ ਤੁਹਾਨੂੰ ਹੁਣ ਕੋਈ ਸਿੰਪਟਮ ਪਹਿਲਾਂ ਵਾਲਾ ਕੋਈ ਨਹੀਂ ਹੈ, ਬਿਲਕੁਲ ਠੀਕ ਹੋ, ਤੁਸੀਂ ਤੰਦਰੁਸਤ ਹੋ ਨਾ ਜੀ। ਉਹ ਬਿਮਾਰੀ ਵਾਲਾ ਕੋਈ ਲੱਛਣ ਹੀ ਨਹੀਂ ਰਹਿ ਗਿਆ ਹੁਣ। ਠੀਕ ਹੈ। ਤੁਸੀਂ ਇਸੇ ਤਰ੍ਹਾਂ ਜਿਵੇਂ ਤੁਹਾਨੂੰ ਅੱਜ ਚਲੋ ਆਯੁਰਵੇਦ ਨਾਲ ਜੁੜ ਕੇ ਤੁਹਾਨੂੰ ਆਯੁਰਵੇਦ ਤੇ ਭਰੋਸਾ ਵੀ ਹੋਇਆ ਤੇ ਤੁਸੀਂ ਉਹਨੂੰ ਮੰਨਿਆ ਵੀ ਹੈ ਤੇ ਤੁਸੀਂ ਉਹਦੇ ਨਾਲ ਬਿਲਕੁਲ ਅੱਜ ਤੰਦਰੁਸਤ ਹੋ। ਤੁਸੀਂ ਆਪਣੇ ਕਰੀਬੀਆਂ ਦੇ ਵਿੱਚ ਆਪਣੇ ਜੋ ਵੀ ਤੁਹਾਨੂੰ ਜਾਣਦੇ ਨੇ ਉਹਨਾਂ ਵਿੱਚ ਆਯੁਰਵੇਦ ਦਾ ਪ੍ਰਚਾਰ ਪ੍ਰਸਾਰ ਕਰੋ ਕਿ ਐਲੋਪੈਥੀ ਤੇ ਅੰਗਰੇਜ਼ੀ ਦਵਾਈਆਂ 'ਚ ਪੈਸਾ ਖਰਾਬ ਕਰਨ ਨਾਲੋਂ ਪਹਿਲਾਂ ਆਯੁਰਵੇਦ ਚੁਣੋ, ਕਿਉਂਕਿ ਆਯੁਰਵੇਦ ਨਾਲ ਹੀ ਜੋ ਆਪਣਾ ਸਰੀਰ ਹੈ ਉਹ ਬਿਲਕੁਲ ਤੰਦਰੁਸਤ ਹੋ ਜਾਂਦਾ ਹੈ। ਆਯੁਰਵੇਦ ਇੱਕ ਅਜਿਹੀ ਔਸ਼ਧੀਆਂ ਨੇ ਉਹਦੇ ਵਿੱਚ ਜਿਹੜੀਆਂ ਇੱਕ ਜੜ ਤੋਂ ਇਲਾਜ ਕਰਦੀਆਂ ਨੇ, ਜਿਹਦੇ ਨਾਲ ਸਾਡੇ ਜੋ ਵੀ ਸਿੰਪਟਮ ਆ ਰਹੇ ਹੁੰਦੇ ਆ ਉਹ ਸਭ ਕੁਝ ਠੀਕ ਹੋ ਜਾਂਦਾ ਹੈ। ਤਾਂ ਆਪਾਂ ਨੂੰ ਜੋ ਸਮਾਂ ਵੀ ਬਚਦਾ ਤੇ ਪੈਸਾ ਵੀ ਬਚਦਾ ਤੇ ਆਪਾਂ ਨੂੰ ਆਪਣਾ ਜਿਹੜਾ ਤੰਦਰੁਸਤ ਸਰੀਰ ਹੈ ਉਹ ਵਾਪਸ ਮਿਲ ਜਾਂਦਾ। ਚਲੋ ਬਹੁਤ ਬਹੁਤ ਧੰਨਵਾਦ। ਆਯੁਰਵੇਦ ਦੇ ਵਿੱਚ ਮੈਂ ਤੇ ਇਹ ਪਾਇਆ ਕਿ ਸਭ ਤੋਂ ਵੱਡੀ ਗੱਲ ਜਿਹੜੀ ਹੈ, ਜੇ ਬਿਮਾਰੀ ਨੂੰ ਜੜ ਤੋਂ ਖਤਮ ਕਰਨਾ ਤਾਂ ਆਯੁਰਵੇਦ ਹੀ ਕਰ ਸਕਦਾ ਵਾ। ਬਾਕੀ ਦਵਾਈ ਕੰਮ ਚਲਾਉਂਦੀ ਆ, ਬਿਮਾਰੀ ਨੂੰ ਠੀਕ ਨਹੀਂ ਕਰਦੀ। ਬਿਲਕੁਲ ਜੀ ਬਿਲਕੁਲ। ਐਵੇਂ ਹੀ ਹੁਣ ਤੁਹਾਨੂੰ ਜਿਵੇਂ ਤੁਸੀਂ ਦਵਾਈਆਂ ਅੰਗਰੇਜ਼ੀ ਪਹਿਲਾਂ ਲੈਂਦੇ ਸੀਗੇ, ਡਾਕਟਰਸ ਨੇ ਤੁਹਾਡਾ ਬਲੱਡ ਬੰਦ ਕਰਨ ਵਾਸਤੇ ਤੁਹਾਨੂੰ ਸਟੀਰੋਇਡ ਦੇ ਦੇਣੇ ਆ, ਵੇਸਲੋਨ ਦੇ ਦੇਣੇ ਆ, ਜਿਹਦੇ ਨਾਲ ਸਿਰਫ ਸਿੰਪਟਮ ਹੋ ਜਿਹਦੇ ਤੋਂ ਬਿਮਾਰੀ ਦੀ ਜੜ ਹੈ, ਜਿਹਦੇ ਕਰਕੇ ਅਲਸਰੇਟਿਵ ਕੋਲਾਈਟਿਸ ਹੋ ਰਹੀ ਹੈ, ਤੁਹਾਨੂੰ ਪ੍ਰੋਬਲਮ ਆ ਰਹੀ ਹੈ, ਉਸ ਚੀਜ਼ ਦਾ ਇਲਾਜ ਨਹੀਂ ਕੀਤਾ ਜਾਂਦਾ। ਆਯੁਰਵੇਦ ਜਿਹੜੀ ਹੈ ਉਹ ਜੜ ਤੋਂ ਇਲਾਜ ਕਰਦੀ ਹੈ, ਜਿਸ ਕਰਕੇ ਚੀਜ਼ ਜਨਮ ਲੈਂਦੀ ਹੈ ਬਿਮਾਰੀ। ਉਥੋਂ ਜਦੋਂ ਉਹਦਾ ਆਪ ਹੀ ਜੜ ਤੋਂ ਇਲਾਜ ਹੋ ਜਾਂਦਾ ਤਾਂ ਸਾਰੇ ਸਿੰਪਟਮ ਵੀ ਠੀਕ ਹੋ ਜਾਂਦੇ ਆ ਤਾਂ ਬੰਦਾ ਤੰਦਰੁਸਤ ਹੋ ਜਾਂਦਾ। ਉਹ ਮੈਂ ਤੇ ਇੱਥੋਂ ਸਮਝਿਆ ਬਿਮਾਰੀ ਦੇ ਲੱਛਣ ਵੀ ਇਹ ਠੀਕ ਪਕੜ ਕਰਦੇ ਆ। ਐਲੋਪੈਥਿਕ ਦੇ ਡਾਕਟਰ ਨੇ ਮੈਨੂੰ ਦੱਸਿਆ ਹੀ ਨਹੀਂ ਵੀ ਇਹ ਬਿਮਾਰੀ ਜਿਹੜੀ ਆ ਹੁੰਦੀ ਕਿਹੜੇ ਚੀਜ਼ ਤੋਂ ਆ। ਅੱਛਾ ਜੀ। ਇਹ ਮੈਨੂੰ ਡਾਕਟਰ ਰੋਨੀ ਨੇ ਇਹ ਗੱਲ ਸਮਝਾਈ ਆ ਵੀ ਗਰਮ ਚੀਜ਼ ਤੋਂ ਬਚਣਾ ਵਾ, ਗਰਮ ਚੀਜ਼ ਦੇ ਨਾਲ ਹੀ ਇਹ ਕੋਲਾਈਟਿਸ ਹੁੰਦੀ ਆ। ਹਾਂਜੀ। ਜੋ ਜਿੰਨਾ ਚਿਰ ਕੋਈ ਸਮਝ ਨਹੀਂ ਪਾਉਂਦਾ ਵੀ ਇਹ ਚੀਜ਼ ਹੋਈ ਕਾਰੇ ਤੋਂ, ਬਿਮਾਰੀ ਕਿਹੜੀ, ਇਹਦੀ ਜੜ ਕਿਹੜੀ ਆ ਤੇ ਇਲਾਜ ਕੀ ਹੋਣਾ, ਉਹ ਤੇ ਉਹੋ ਹੀ ਹੁੰਦਾ ਵਾ ਵੀ ਦਵਾਈ ਖਾਈ ਜਾਓ ਤੇ ਤੁਰੇ ਜਾਓ। ਬਿਲਕੁਲ ਹੁਣ ਵੀ ਮੈਨੂੰ ਇਹਨੇ ਡਾਕਟਰ ਰੋਣੀ ਜੀ ਉਹਨਾਂ ਨੇ ਮਨਾ ਕੀਤਾ ਵਾ ਵੀ ਗਰਮ ਚੀਜ਼ ਨਹੀਂ ਗੀ ਖਾਣੀ, ਲਾਲ ਮਿਰਚ ਨਹੀਂ ਖਾਣੀ, ਗਰਮ ਮਸਾਲੇ ਨਹੀਂ ਖਾਣੇ, ਹੋਰ ਵੀ ਕੋਈ ਚੀਜ਼ ਜਿਸ ਤਰ੍ਹਾਂ ਗਰਮ ਚੀਜ਼ ਦੀ ਜਿਹਦੀ ਤਸੀਰ ਗਰਮ ਆ ਉਹ ਨਹੀਂ ਖਾਣੀ। ਅੱਛਾ ਜੀ। ਨਹੀਂ ਬਹੁਤ ਵਧੀਆ। ਤੁਸੀਂ ਪਰਹੇਜ਼ ਕਰਾਂਗੇ ਆਪੇ ਚਲੋ ਉਸ ਤੋਂ ਬਚਾ ਰਹੂਗਾ। ਹਾਂਜੀ ਹਾਂਜੀ। ਤੁਸੀਂ ਅੱਗੇ ਵੀ ਇਸ ਚੀਜ਼ ਦਾ ਪਰਹੇਜ਼ ਜਿਹੜਾ ਉਹ ਜਾਰੀ ਰੱਖਣਾ ਹੈ ਤੇ ਜਿਹੜੀਆਂ ਚੀਜ਼ਾਂ ਤੁਹਾਨੂੰ ਪਤਾ ਲੱਗੀਆਂ ਨੇ ਸਾਰੀ ਜਾਣਕਾਰੀ ਤੁਸੀਂ ਵੰਡਣੀ ਹੈ, ਆਪਣੇ ਤੱਕ ਨਹੀਂ ਰੱਖਣੀ। ਇਹ ਜਾਣਕਾਰੀ ਸਾਰਿਆਂ ਨੂੰ ਸਾਂਝੀ ਕਰਨੀ ਹੈ। ਜਿਹੜਾ ਵਾ ਸਾਡਾ ਇੱਥੋਂ ਦਾ ਖਾਸ ਬੰਦਾ ਵਾ, ਲੜਕਾ ਹੀ 18-20 ਸਾਲ ਦਾ, ਮੇਰੇ ਮਿਲਣ ਵਾਲੇ ਦੋਸਤ ਦਾ ਹੀ ਆ, ਕੈਨੇਡਾ ਗਿਆ ਸੀ। ਮੈਂ ਉਹਨੂੰ ਮਨਾ ਵੀ ਕੀਤਾ ਵੀ ਕੋਲਾਈਟਿਸ ਦਾ ਤੇਰਾ ਲੜਕਾ ਮਰੀਜ਼ ਆ, ਤੈਨੂੰ ਬਾਹਰ ਨਾ ਘੱਲ। ਅੱਛਾ ਜੀ। ਤੇ ਉਹ ਐਲੋਪੈਥਿਕ ਦਵਾਈ ਖਾਣ ਕਰਕੇ ਕੈਨੇਡਾ ਚਲੇ ਗਿਆ ਵੀ ਮੈਂ ਹੁਣ ਠੀਕ ਆ। ਤੇ ਉਹ ਜੀ ਵਾਪਸ ਆ ਗਿਆ, ਜੋ ਉਹਨੂੰ 1 ਮਹੀਨਾ ਹੋ ਗਿਆ ਵਾ। ਬਰੇਲੀਓ ਦਵਾਈ ਖਾਧੀ ਆ, ਦਿੱਲੀ ਆਪਣੇ ਹਸਪਤਾਲ ਦੇ ਵਿੱਚ ਭਰਤੀ ਰਿਹਾ ਵਾ, ਪਰ ਫਾਇਦਾ ਕੋਈ ਨਹੀਂ ਹੋਇਆ। ਫਿਰ ਮੈਂ ਉਹਨੂੰ ਤੁਹਾਡੇ ਕੋਲ ਹੀ ਇੱਥੇ ਭੇਜਿਆ ਵਾ, ਡਾਕਟਰ ਵਿਕਰਮ ਚੌਹਾਨ ਜੀ ਹੋਣਾ ਕੋਲ। 15-20 ਦਿਨ ਹੋ ਗਏ ਦਵਾਈ ਲੈ ਕੇ ਗਏ ਨੂੰ। ਅੱਛਾ ਅੱਛਾ ਜੀ। ਹੁਣ ਮੈਂ ਮਿਲਿਆ ਸਾਨੂੰ 4 ਦਿਨ ਹੋ ਗਿਆ ਤੇ ਆਂਦਾ ਹੀ ਮੈਨੂੰ ਕਾਫੀ ਫਾਇਦਾ ਹੋਣਾ ਸ਼ੁਰੂ ਹੋ ਗਿਆ। ਤੇ ਮੈਂ ਖੁਦ ਉਹਨੂੰ ਮਿਲ ਕੇ ਦੱਸ ਕੇ ਆਇਆ ਹਾਂ ਵੀ ਤੂੰ ਆਹ ਚੀਜ਼ ਜਿਹੜੀ ਹੈ ਜ਼ਿਆਦਾ ਇਸਤੇਮਾਲ ਕਰਨੀ ਆ ਤੇ ਬਾਕੀ ਚੀਜ਼ਾਂ ਤੋਂ ਪਰਹੇਜ਼ ਕਰਨਾ ਵਾ। ਤੇ ਪ੍ਰਚਾਰ ਤੇ ਹੁਣ ਇਹ ਸਮਝੋ ਵੀ ਅਸੀਂ
ਤੇ ਸਾਰੇ ਤਾਂ ਨਹੀਂ ਗਏ ਤੇ ਮੈਨੂੰ ਜਾਪਦਾ 10-15% ਤੇ ਖੁਦ ਵੀ ਡਾਕਟਰ ਬਣ ਚੁੱਕੇ ਆ ਵੀ ਕਿਹੜੀ ਚੀਜ਼ ਨੇ ਫਾਇਦਾ ਕਰਨਾ ਤੇ ਕਿਹੜੀ ਨੇ ਨੁਕਸਾਨ ਕਰਨਾ। ਬਹੁਤ ਵਧੀਆ ਜਾਣਕਾਰੀ ਤੁਸੀਂ ਸਾਡੇ ਦਰਸ਼ਕਾਂ ਨੂੰ ਦਿੱਤੀ। ਤੁਹਾਡੀ ਇਸ ਜਾਣਕਾਰੀ ਨਾਲ ਬਹੁਤ ਲੋਕਾਂ ਨੂੰ ਉਮੀਦ ਮਿਲੇਗੀ ਕਿ ਹਾਂ ਸਾਡਾ ਇਸ ਤਰ੍ਹਾਂ ਦਾ ਹਾਲ ਹੈ, ਜੇ ਬਾਪੂ ਜੀ ਠੀਕ ਹੋ ਸਕਦੇ ਆ ਤੇ ਅਸੀਂ ਕਿਉਂ ਨਹੀਂ ਠੀਕ ਹੋ ਸਕਦੇ। ਕਿਉਂਕਿ ਤੁਹਾਡਾ 10-12 ਸਾਲ ਪੁਰਾਣਾ ਤੁਸੀਂ ਦੱਸਿਆ ਤੁਹਾਡਾ ਜਿਹੜੀ ਉਹਦੇ ਨਾਲ ਜੰਗ ਰਹੀ ਹੈ ਚੱਲਦੀ, ਤੇ ਤੁਹਾਨੂੰ ਆਖਿਰ 'ਚ ਆ ਕੇ ਉਹਦਾ ਹੱਲ ਮਿਲਿਆ। ਤੇ ਕਈ ਐਵੇਂ ਦੇ ਵੀ ਮਰੀਜ਼ ਹੈਗੇ ਆ ਜਿਹੜੇ 2-2 ਸਾਲ ਜਾਂ ਅਜੇ 6-6 ਮਹੀਨੇ ਹੋਏ, ਉਹ ਬਿਲਕੁਲ ਹੀ ਉਮੀਦ ਉਹਨਾਂ ਛੱਡ ਦਿੱਤੀ ਹੈ। ਹਸਪਤਾਲਾਂ ਨੇ ਉਹਨਾਂ ਨੂੰ ਕਹਿਤਾ ਵੀ ਤੁਹਾਡਾ ਆਪਰੇਸ਼ਨ ਹੋਏਗਾ, ਤੁਹਾਡੇ ਬੈਗ ਲੱਗਣਗੇ, ਤੁਹਾਡੇ ਇਲਾਜ ਹੀ ਨਹੀਂ ਹੈਗਾ। ਉਹਨਾਂ ਦੀ ਉਮੀਦ ਬਿਲਕੁਲ ਟੁੱਟ ਚੁੱਕੀ ਹੈ, ਉਹਨਾਂ ਨੂੰ ਇਲਾਜ ਨਹੀਂ ਮਿਲ ਰਿਹਾ। ਤਾਂ ਇਸ ਵੀਡੀਓ ਨਾਲ ਉਹਨਾਂ ਨੂੰ ਅਸੀਂ ਆਸ ਕਰਦੇ ਹਾਂ ਕਿ ਇੱਕ ਨਵੀਂ ਆਸ ਮਿਲੇਗੀ ਕਿ ਹਾਂ ਅਸੀਂ ਵੀ ਠੀਕ ਹੋ ਸਕਦੇ ਹਾਂ, ਕਿ ਜੇ 10-12 ਸਾਲ ਪੁਰਾਣਾ ਜਿਹੜਾ ਇੱਕ ਮਰੀਜ਼ ਉਹ ਠੀਕ ਹੋ ਸਕਦਾ, ਅੱਜ ਬਿਲਕੁਲ ਤੰਦਰੁਸਤ ਸਾਡੇ ਸਾਹਮਣੇ ਬੈਠਾ ਹੈ, ਤਾਂ ਆਪਣੇ ਆਪ ਆਪਣੇ ਰਿਵਿਊਜ਼ ਜਿਹੜੇ ਦੇ ਰਿਹਾ, ਤਾਂ ਅਸੀਂ ਕਿਉਂ ਨਹੀਂ ਠੀਕ ਹੋ ਸਕਦੇ। ਤਾਂ ਬਹੁਤ ਵਧੀਆ ਜਾਣਕਾਰੀ ਦਿੱਤੀ, ਬਹੁਤ ਧੰਨਵਾਦ ਜੀ ਤੁਹਾਡਾ ਆਪਣਾ ਕੀਮਤੀ ਸਮਾਂ ਕੱਢ ਕੇ ਇੱਕ ਬਹੁਤ ਅਣਮੁੱਲੀ ਜਾਣਕਾਰੀ ਦਰਸ਼ਕਾਂ ਨਾਲ ਸਾਂਝੀ ਕਰਨ ਲਈ। ਧੰਨਵਾਦ ਜੀ ਬਹੁਤ। हम कब से वेट कर रहे हैं यार तेरा। I can't come यार, पार्टीज के बाद मेरी तबीयत खराब हो जाती है। प्लीज इस बार नो एक्सक्यूज। एक सोल्यूशन है, कम पार्टी विद मी। कहाँ? एक नए प्लेनेट पे। खाओगे या घबराओगे? कम विद मी। कहाँ? एक नए प्लेनेट पे। तुझसे ना हो पाएगा बेटा। प्रॉब्लम बेली फैट नहीं है, प्रॉब्लम फैटी लिवर है। कम विद मी। कहाँ? एक नए प्लेनेट पे। Oh God, Rohit, not again. हाय, कब तक सहोगे ये पेन? फॉलो मी। But कहाँ? एक नए प्लेनेट पे। Welcome to Planet Ayurveda. Yakrit Klihantak Churna is a perfect Ayurvedic supplement that takes care of all your liver issues. It's an all-rounder health product for every age group. Log on to www.planetayurveda.com and order a full range of Ayurvedic medicines and herbal supplements. Yakrit Klihantak Choon, now available in small packs of 75 grams also. Delivered worldwide.